जो राय कले दे कोल बैठे महाराज, जदों उन्होंने कहना कीता सी राय कले नू भी असी सुनिया कि साहबजादे सरहंद विखे उन्हां नू गिरफ्तार किया गया है, उन्हां दी कोई खबर सार लई जावे। तां राय कले ने जिहड़ा एक अपना वफादार सिपाही उन्हें अपना जो भेजना किया, माही जिंदा नाम से उन्हें सरहंद भेजना किया। उन्हें कहना किया कि बड़ा तेज तरार है, ये बड़ा तेज जाता है और ये सरहंद तो शामा नहीं मुड़ के आ जाएगा, तो इसलिए इनू भेजा जाए, मेरा बड़ा विश्वास पात्र है। और उन्हें माही नू भेजा गया और महाराज जो प्रसंग सरवण कर रहे हैं, जो उन्हें आके दसिया महाराज नू, जो खालसे जो साहबजादों के नाल वापरिया, जो उन्हें दसना किया है वह महाराज सरवण कर रहे हैं। हुण आपां जिहड़ी अज दी विचार है आरंभ करनी है, विचार आरंभ करन तो पहले धन धन श्री गुरु ग्रंथ साहिब महाराज जी के पवित्र चरण कवलां दे विच शीश नू झुकाउणा करिए और उचारण करिए। सतनाम श्री वाहे गुरु साहेब जी, दोहरा सो सुनिए गल गुरु, जो जाए बैठे राय कोल। धन धन श्री गुरु गोबिंद सिंह महाराज, जो रायकोट दा हाकम जिन्हा नाम राय कला सी, उन्दे कोल बैठे जो प्रसंग है वह सरवण कर रहे हैं। और महाराज ने कहना कीता सी जो शामा दा वक्त होया कि कहिंदे वेखो माही यार, जिहड़ा माही है किन्ना कु दूर है, आया कि नहीं अजे आया। तां उस समय एक सिंह ने दरख्त उपर चढ़ के वेखना कीता, जदों उहनूं दिसिया ने महाराज नूं कहना कीता कि आ रहा। फिर जदों वह महाराज कोल आके बैठा तो महाराज दे कोल उन्हें जिहड़ी खबर है वो सारी पहुंचाने की थी। आयो तरफ सरहिंद के उन कहे जो रोए बोल। और राय कले ने माई नूरे नू, नूरे माई नू जो खबर लाने वास्ते भेजा सी भी वो बड़ा तेज तरार सी और बड़ा छेती जांदा सी और बड़ा छेती मुड़ के आउंदा। और राय कले ने कहना कीता महाराज इनू भेजदे हैं, बड़ा तेज तरार है, बड़ा दौड़ाक है घोड़े का और ये शामा नू ही मुड़ के आ जाएगा। और उनकी उड़ीक हो रही थी जदों वो छेती तो छेती फिर आके पहुंचया, वो महाराज नू जो रो रो गल्लां दस रहा है भी सच्चे पातशाह आ जुलम होया, आ कीता गया साहबजादियां नाल, कि साहबजादियां नू पिपल दे दरख्त नाल बन के उन्हां दे नंगे पिंडे ते तूर दियां शमकां मारियां गईयां और उन्हां दे जो हत्थां तो जो उन्हां दे नौ है पट्टे गए, इस तरह बहुत सारे साहबजादियां नू तसीहे दित्ते गए और नीयां दे विच चिणिया गया शीरखोर बच्चियां नू, और फिर बाद दे विच उन्हां नू जिहवा करके शहीद किया गया। इस तरह वह महाराज नू दस रहा है, बड़ा रो रो दस रहा है। चौपाई सुन सतगुर चुप उत करवायो। और महाराज धन धन श्री गुरु गोबिंद सिंह महाराज उन्होंने हौसला दे रहे हैं, उन्होंने कहते बस कर चुप कर तीज रख। इस तरह महाराज माही नूरे नू दिलासा दे रहे हैं, कहो सिखा तू कित ते आयो, हे सिखा तू किहड़े पासों आया है ये दसना कर। खबर को माता की आनी, कहिंदे कोई माता दी भी खबर लियांदी है, माता जी किस तरह हन ये भी सानू दसना कर। के साहिब जातन सिर जुलमी वहाणी,
जो साहबजादों के सिर जुलम वापरिया तो सिख चक सिर कट्टा पायो। तां जदों दस रहा है कहिंदे जदों ही मैनू पता लग्या ओह राह दे विच ही ओह जिहड़ा सिख है सिर दे विच कट्टा पा रहा है कि एडा जुलम भी एडा कु ज्यादा भी तदर्श कीती गई है शीरखोर बच्चियां ते जिन्हां ते किसे प्रकार का कोई जुलम जां कानूनी तौर ते जां किसे भी तरह ते उन्हां नू सजा देण दे अधिकार नहीं ना धार्मिक तौर ते ना कानूनी तौर ते। फिर भी जिन्हां दी रत्ती भर कोई सरकार दे नाल कोई लैणा देना नहीं कोई दुश्मनी नहीं गी तां उन्हां ते शीरखोर बच्चियां ते एडा जुलम कीता गया ओह जिहड़ा सिख है उन्हें तो सहन नहीं होया। जदों भी उन्हें पता जदों का लगा है वह बड़ा परेशान हो रहा बड़ा विरागी हो रहा वह चुक चुक के मिट्टी अपने सिर चू पा रहा है। तुरकन अपनो नाश करायो सच्चे पातशाह जी तो पुछते हो माता जी की खबर वो कहता है तुरकों ने अपनिया जड़िया जटा जड़ा है आप कुट लिया हैं उन्होंने अपना आपना आप नाश करवाना कर लिया है। कहो मुको कहा मुखो क्या ना जाए हे महाराज मैं की दसना करा की दसा मेरे मुख तो क्या नहीं जा रहा जो उथे घटना क्रम वापरिया है। जिम साहब जातन के शीस बिहाही जिस तरह साहबजादन के शीस से वापरी है ये जो जुलम होया है दुष्टा वालों किया गया है मेरी जवान नहीं दस सकती ये भारी जड़ा कहर है ये मैं किसी तरह बयान नहीं कर सकता। मादक चहरी कारो करो महाराज आम तां जलाद कतलगाह विच ले जा के दोषियों नूं सजा दिंदे हन साहबजादियां नूं तां उत्थे ही सजा दित्ती गई जिथे कचहरी सी जिथे इंसाफ किया जाता सी और जिंदे विच इंसाफ पसंद लोग भी बैठे हुंदे हन उन्हें न्याय वाली कुर्सी ते जिथे बह के न्याय किया जाता है हर एक नूं झूठ सच दा न्याय मिलता है उत्थे बह के उन्हें साहबजादियां ते एडा वड्डा पाप कमाया है। नहवै पर्वत गारो डरियो एडा पापी ने अपराध किया महाराज कि वह पर्वत गार वह खुदा परमेश्वर तो भी नहीं डरिया है। घड़ी को गुर रहे मष्ट है मार और महाराज एक घड़ी चुप रहे कुछ नहीं बोले गए उत्थे काई दा बूटा सी महाराज तीर ओ काई दे बूटे चू मारी जांदे सन उंदी जड़ां दे विच और जड़ी गल है ओ सुनी जांदे सन पर महाराज चुप करके बैठे हुए सन। फिर बोले गुर शिरज गुर जी दृढ़ तार फिर सतगुरु जी दृढ़ होके अपने मन विच बोले हन ਉਹਾਂ ਉੱਤੇ ਕਹਿ ਚੈਰੀ ਸਿੱਖ ਕਨੇਰੇ ਮਹਾਰਾਜ ਜੀ ਕਹਿੰਦੇ ਹਨ ਕਿਉਂਕਿ ਸਿੱਖ ਜਿਹੜੇ ਚਾਰ ਸਫੇਰੇ ਵਸਦੇ ਹਨ ਕਚਹਿਰੀ ਵਿੱਚ ਜ਼ਿੰਮੇਵਾਰ ਬੰਦੇ ਸਨ ਕਾਰਕੁਨ ਸਿੱਖ ਜਿਹੜੇ ਸਨ ਵਿੱਚ ਸੱਚੇ ਪਾਤਸ਼ਾਹ ਕਹਿੰਦੇ ਹਨ ਉੱਥੇ ਸਾਡੀ ਸਿੱਖ ਵੀ ਸਨ ਕਚਹਿਰੀ ਵਿੱਚ ਜਿਨ੍ਹਾਂ ਨੇ ਇਹ ਜ਼ੁਲਮ ਦੇਖਿਆ ਹੈ। ਕਿਨੇ ਨਾ ਮੋੜੇ ਤੁਰਕ ਉਤਵੇਰੇ ਉਸ ਵੇਲੇ ਕਿਸੇ ਨੇ ਵੀ ਤੁਰਕਾਂ ਨੂੰ ਮਨਾ ਨਹੀਂ ਕੀਤਾ ਕਿ ਇਹ ਪਾਪ ਕਰ ਲਿਓ ਤੁਸੀਂ ਇਹ ਜ਼ੁਲਮ ਕਰ ਲਿਓ ਇਹ ਨਿਆਂ ਦੀ ਗੱਲ ਨਹੀਂ ਇਨਸਾਫ ਦੀ ਗੱਲ ਨਹੀਂ ਕੋਈ ਵੀ ਉੱਥੋਂ ਦਾ ਅਹਿਲਕਾਰ ਨਹੀਂ ਬੋਲਿਆ ਗਾ ਸਾਡੇ ਸਿੱਖ ਹੀ ਵਿੱਚ ਬੈਠੇ ਹੋਏ ਸਨ ਉਸ ਕਚਹਿਰੀ ਦੇ ਵਿੱਚ ਕਿ ਉਹ ਨਹੀਂ ਬੋਲੇ ਹਨ। ਹਮ ਤਸਕੀਰ ਪਾਸ਼ਾ ਪੀ ਥੇ ਨਾ ਜੁਰੀ ਕਹਿੰਦੇ ਹਨ ਕਿ ਅਸੀਂ ਕੋਈ ਸਰਕਾਰੀ ਨੁਕਸਾਨ ਵੀ ਨਹੀਂ ਕੀਤਾ ਗਾ ਨਾ ਹੀ ਅਸੀਂ ਕੋਈ ਸਰਕਾਰ ਦੇ ਦੇਣ ਹਾਂ ਦੇ ਦੇਣਦਾਰ ਹਾਂ ਅਸੀਂ ਇੱਕ ਰੁਪਈਆ ਵੀ ਨਹੀਂ ਸਰਕਾਰ ਦਾ ਦੇਣਾ ਔਰ ਉਲਟੀਆਂ ਇਹਨਾਂ ਨੇ ਝੂਠੀਆਂ ਖਸਮਾਂ ਖਾ ਕੇ ਔਰ ਸਾਡੇ 'ਤੇ ਹਮਲਾ ਬੋਲਿਆ ਦੋਸ਼ੀ ਤਾਂ ਸਰਕਾਰ ਹੈ ਪਰ ਸਾਡੇ 'ਤੇ ਜ਼ੁਲਮ ਕਰ ਰਹੀ ਹੈ। ਉਸ ਕੋ ਮਰਤ ਮਾਰਤ ਥਾ ਕੋ ਨਾ ਉਹਨਾਂ ਨੂੰ ਕੋਈ ਮਾਰਦਾ ਤਾਂ ਨਹੀਂ ਸੀ ਸੱਚੇ ਸ਼ਾਹ ਪਾਤਸ਼ਾਹ ਜੀ ਬੋਲੇ ਹਨ
दोहरा पर स्वार्थ के कारण सिर सिख देत दे थे लाए। कहते गुरु नानक साहब महाराज तो ही लैके साडे सिख हैं वह परपकारी रहे हैं और परपकार लई किसी गरीब रूबे की रखिया करन लई जिहड़े साडे सिख हैं वह सीस वार दे आए हैं जाना वार दे आए हैं। साहबजादियां दे शहीद हुंदियां वेख के किसी ने हौसला नहीं किया, किसी ने विच अड़िका नहीं लाया कि ये पाप कर रहे हो। ते हुतुम संद सुलखण सिख सै चौदह अर्थाए। सरहंद दे विच एक सुलखना मसंद भी रहिंदा सी और सरहंद दे विच 1400 सिख भी रहिंदे सन वासदे सन। कहते इस समय इन्हें सिख हुंदिया मसंद के हुंदिया एडा अनरथ होया है, किसी ने डकिया नहीं, तुरकों ने रोकिया नहीं भी ये पाप हो रहा है। चौपाई राय पुरो सो कचहरी महा। कहते जिहड़ा रायपुरी आ मसंद भी सी महाराज वह भी कचहरी विच बैठा होया सी। ਜੇ ਨਾਲ ਥੱਲੇ ਬਲਾਕੀ ਗੱਲ ਥੰਮੀ ਨਾ। ਚਨਾਰ ਥਲ ਤੋਂ ਜਿਹੜਾ ਬਲਾਕੀ ਆ ਅਹਿਲਕਾਰ ਸੀ ਉੱਥੇ ਸਰਹੰਦ ਦੇ ਇਹਨੇ ਵੀ ਗੱਲਾਂ ਥੰਮੀਆਂ ਸਨਾ। ਹੁਣ ਬਾਲ ਮਾਰਨ ਕੋ ਕਿਆ ਥੋ ਦਾਏ। ਮਹਾਰਾਜ ਕਹਿੰਦੇ ਫਿਰ ਉਹਨਾਂ ਦਾ ਬਾਲਕਾਂ ਨੂੰ ਮਾਰਨ ਦਾ ਸ਼ਹੀਦ ਕਰਨ ਦਾ ਕੰਮ ਕੀ ਸੀ। ਬਿਨੇ ਦਾਹ ਕਿਸ ਲੱਗੇ ਨਹਾਏ। ਬਿਨਾਂ ਦਾਹ ਤੋਂ ਮਹਾਰਾਜ ਕਹਿੰਦੇ ਸੇਕ ਤੋਂ ਬਗੈਰ ਕਿਸੇ ਨੂੰ ਅੱਗ ਨਹੀਂ ਲੱਗਦੀ, ਕਿਸੇ ਨੂੰ ਤਕਲੀਫ ਨਹੀਂ ਹੁੰਦੀ। ਜਦੋਂ ਅੱਗ ਲੱਗਦੀ ਹੈ ਜੇ ਨਾਲ ਕਿਸੇ ਨੂੰ ਸੇਕ ਪੈਂਦਾ ਫਿਰ ਹੀ ਕਿਸੇ ਨੂੰ ਪਤਾ ਲੱਗਦਾ ਤਕਲੀਫ ਹੁੰਦੀ ਹੈ। ਕਹਿੰਦੇ ਉਹਨਾਂ ਇਹਨਾਂ ਜਿਹੜੇ ਸਾਡੇ ਸਿੱਖ ਬੈਠੇ ਸਨ ਉਹਨਾਂ ਨੂੰ ਦੁੱਖ ਨਹੀਂ ਹੋਇਆ, ਉਹਨਾਂ ਨੂੰ ਕੋਈ ਸੇਕ ਨਹੀਂ ਲੱਗਿਆ ਵੀ ਏਡੀ ਵੱਡੀ ਅੱਗ ਪਾਪ ਦੀ ਮੱਚਣ ਲੱਗੀ ਹੈ, ਪਾਪ ਦੇ ਚੰਗਿਆਰੇ ਮੱਚ ਰਹੇ ਹਨ ਕਿ ਸਾਹਿਬਜ਼ਾਦਿਆਂ 'ਤੇ ਏਡਾ ਜ਼ੁਲਮ ਕਰ ਰਹੇ ਹਨ ਕਿ ਕਿਸੇ ਨੂੰ ਉੱਥੋਂ ਦੁੱਖ ਨਹੀਂ ਆਇਆ। ਜਿਨ ਤਨ ਲੱਗੀ ਸੋ ਤਨ ਜਾਣੇ। ਮਹਾਰਾਜ ਕਹਿੰਦੇ ਪਰ ਗੱਲ ਤਾਂ ਇਹ ਹੈ ਜਿਹੜੇ ਤਨ ਨੂੰ ਲੱਗਦੀ ਹੈ ਉਹੀ ਜਾਣਦਾ ਹੈ, ਜਿਸ ਨੂੰ ਦੁੱਖ ਹੈ ਉਹਨੂੰ ਹੀ ਪਤਾ ਦੁੱਖ ਕਿੱਡਾ ਕੁ ਕਹਿਰਦਾ ਹੈ ਔਰ ਦੂਜੇ ਨੂੰ ਕਿਸੇ ਦੀ ਤਕਲੀਫ ਦਾ ਕੋਈ ਪਤਾ ਨਹੀਂ ਗਾ। ਔਰ ਲੋਕ ਇੱਕ ਕੂੜ ਬਖਾਣ। ਹੋਰ ਤਾਂ ਲੋਕ ਐਵੇਂ ਝੂਠ ਮਾਰਦੇ ਰਹਿੰਦੇ ਹਨ ਕਿ ਅਸੀਂ ਤੇਰੇ ਨਾਲ ਹਾਂ, ਅਸੀਂ ਤੇਰੇ ਪਿੱਛੇ ਪ੍ਰਾਣ ਵਾਰ ਦਾਂਗੇ, ਸਿਰ ਲਾ ਦੇਵਾਂਗੇ। ਇਹ ਸਭ ਝੂਠੀਆਂ ਗੱਲਾਂ ਹਨ। ਜਦੋਂ ਕੋਈ ਕਿਸੇ 'ਤੇ ਦੁੱਖ ਬਣਦਾ ਹੈ ਕੋਈ ਕਿਸੇ ਦੀ ਬਾਂਹ ਨਹੀਂ ਫੜਦਾ, ਕੋਈ ਨਹੀਂ ਖੜਦਾ ਹੈ। ਇਤਨੀ ਕਹਿ ਗੁਰ ਅੰਸੂ ਗਰਾਈ। ਭਾਈ ਰਤਨ ਸਿੰਘ ਜੀ ਕਹਿੰਦੇ ਹਨ, ਉਹ ਲਿਖਦੇ ਹਨ ਕਿ ਇੰਨੀ ਗੱਲ ਕਹਿੰਦਿਆਂ ਮਹਾਰਾਜ ਦੇ ਨੇਤਰਾਂ 'ਚੋਂ ਅੱਥਰੂ ਡਿੱਗ ਆਏ। ਤੋ ਸਿੱਖਣ ਇਮ ਅਰਜ ਸੁਣਾਈ। ਔਰ ਉਹਨਾਂ ਦੇ ਕੋਲ ਸਿੱਖੀ ਜਿਹੜੇ ਸਿੱਖੀ ਸਿੱਖ ਸਨ ਉਹ ਬੈਠੇ ਹੋਏ ਸਨ, ਜੋ ਗੁਰੂ ਜੀ ਨੂੰ ਪੂਰਨ ਰੂਪ ਜਾਣਦੇ ਸਨ, ਜੋ ਪਰਮੇਸ਼ਰ ਦਾ ਰੂਪ ਮੰਨਦੇ ਸਨ, ਬ੍ਰਹਮ ਗਿਆਨੀ ਮੰਨਦੇ ਸਨ ਔਰ ਹੈ ਵੀ ਸਨ। ਗੁਰ ਪਰਮੇਸ਼ਰ ਏਕ ਹੈ ਸਭ ਮੈਂ ਰਹਿਆ ਸਨ। ਔਰ ਉਹਨਾਂ ਨੇ ਸਤਿਗੁਰ ਅੱਗੇ ਬੇਨਤੀ ਕੀਤੀ, ਤੂੰ ਕਰਤੇ ਪਰ ਪੂਰਨ ਗਿਆਨੀ। ਮਹਾਰਾਜ ਤੁਹਾਨੂੰ ਕਰਤੇ 'ਤੇ ਪੂਰਾ ਵਿਸ਼ਵਾਸ ਹੈ ਔਰ ਆਪ ਹੀ ਔਰ ਕਰਤੇ ਦੇ ਵਿੱਚ ਕੋਈ ਭਿੰਨਤਾ ਨਹੀਂ। ਮਹਾਰਾਜ ਆਪ ਗਿਆਨਵਾਨ ਹੋ, ਗਿਆਨੀ ਪੁਰਸ਼ ਹੋ। ਮਹਾਰਾਜ ਆਪ ਨੇਤਰਾਂ ਵਿੱਚੋਂ ਜਲ ਕਿਉਂ ਵਗਾ ਰਹੇ ਹੋ। ਤੂੰ ਪੀ ਗੇਰਿਓ ਨੈਣ ਨੈਣ 'ਤੇ ਪਾਣੀ। ਔਰ ਮਹਾਰਾਜ ਆਪ ਹੀ ਨੇਤਰਾਂ ਤੋਂ ਪਾਣੀ ਜਲ ਵਗਾ ਰਹੇ ਹੋ। ਤੋ ਸਤਿਗੁਰ ਇਹ ਬਚਨ ਸੁਣਾਇਓ। ਤਾਂ ਸਤਿਗੁਰਾਂ ਨੇ ਇਸ ਤਰ੍ਹਾਂ ਬਚਨ ਕੀਤਾ, ਹੇ ਭਾਈ ਹੇ ਸਿੱਖੋ ਸੁਣੋ। ਹਰੇ ਬਿਰਸ਼ ਤੋੜ ਪੱਤ ਮੰਗਵਾਇਓ। ਕਹਿੰਦੇ ਹਰੇ ਬਿਰਸ਼ ਦੇ ਨਾਲੋਂ ਇੱਕ ਪੱਤਾ ਤੋੜ ਕੇ ਲਿਆਉਣਾ ਕਰੋ। ਟੁੱਟਿਓ ਪੱਤ ਤੇ ਤਨੀਰ ਸਮਾਇਓ।
ਜਦੋਂ ਸਿੱਖ ਉਹਦੇ ਨਾਲੋਂ ਹਰੇ ਦਰਖਤ ਦੇ ਨਾਲੋਂ ਉਹਨਾਂ ਨੇ ਪੱਤਾ ਤੋੜਿਆ ਨਾ, ਤਾਂ ਜਿੱਥੋਂ ਪਟਾਣੀ ਤੋਂ ਪੱਤਾ ਤੋੜਿਆ ਹੋਇਆ ਸੀ ਤਾਂ ਉਹਦੇ ਵਿੱਚੋਂ ਪਾਣੀ ਨਿਕਲਿਆ ਹੈ, ਸਿਮ ਕੇ ਉਹ ਥੱਲੇ ਡਿੱਗਿਆ ਹੈ। ਸੋ ਸਿੱਖਣ ਦਿਖਾਏ ਪੱਤੇ ਆਇਓ, ਤਾਂ ਜਦੋਂ ਸਿਮ ਕੇ ਪਾਣੀ ਹੇਠਾਂ ਡਿੱਗਿਆ, ਮਹਾਰਾਜ ਕਹਿੰਦੇ ਇਹ ਜਿਹੜਾ ਦਰਖਤ ਹੈ ਇਹਨੂੰ ਤਕਲੀਫ ਹੋਈ। ਕਹਿੰਦੇ ਜਿਹਦੇ ਤਨ ਨੂੰ ਲੱਗਦੀ ਹੈ ਉਹਨੂੰ ਹੀ ਤਕਲੀਫ ਹੁੰਦੀ ਹੈ, ਹੋਰ ਦੂਜੇ ਨੂੰ ਨਹੀਂ। ਕਹਿੰਦੇ ਸਾਡੇ ਜਿਗਰ ਦੇ ਟੁਕੜੇ ਸਨ, ਇਸ ਕਰਕੇ ਸਾਨੂੰ ਵੀ ਕੋਈ ਦੁੱਖ ਆਇਆ ਹੈ, ਇਸ ਲਈ ਜਿਹੜਾ ਵਿਰਾਗ ਝੂ ਇਹ ਜਲ ਵੱਗ ਗਿਆ ਹੈ। ਇਸ ਤਰ੍ਹਾਂ ਮਹਾਰਾਜ ਪ੍ਰਮਾਣ ਕਰਦੇ, ਜੜ ਵਿਛੜਨ ਸਿਮ ਆਵੇ ਨੀਰ। ਕਹਿੰਦੇ ਜਿਹੜੇ ਦਰਖਤ ਹਨ ਜੜ ਵਾਲੇ ਹਨ, ਜਦੋਂ ਇਹਨਾਂ ਨੂੰ ਦੁੱਖ ਹੁੰਦਾ ਹੈ ਇਹਨਾਂ ਚੋਂ ਵੀ ਸਿਮ ਕੇ ਜਿਹੜਾ ਹੈ ਉਹ ਪਾਣੀ ਵਗ ਪੈਂਦਾ ਹੈ। ਜਿਹ ਤੋ ਮਾਨਸ ਚੇਤਨ ਸਰੀਰ। ਕਹਿੰਦੇ ਜਿਹੜਾ ਮਨੁੱਖ ਦਾ ਤਾਂ ਚੇਤਨ ਸਰੀਰ ਹੈ, ਇਹਦੇ ਵਿੱਚ ਤਾਂ ਪਾਣੀ ਨਿਕਲਣਾ ਕੋਈ ਖਾਸ ਵੱਡੀ ਗੱਲ ਨਹੀਂ ਗੀ। ਦੋਹਰਾ ਫਿਰ ਸਤਿਗੁਰ ਇਸ ਸਿੱਖ ਉਪ ਇੱਕ, ਫਿਰ ਸਤਿਗੁਰ ਉਸ ਸਿੱਖ ਪੁੱਛਿਓ ਕਿਨ ਹਾ ਨਾਰਾ ਮਾਰਿਓ ਨਾ। ਫਿਰ ਮਹਾਰਾਜ ਨੇ ਉਸ ਸਿੱਖ ਨੂੰ ਪੁੱਛਣਾ ਕੀਤਾ ਨੂਰੇ ਮਾਈ ਨੂੰ ਕਿ ਐਡੀ ਕਚਹਿਰੀ ਦੇ ਵਿੱਚ ਬੈਠਿਆ ਕਿਸੇ ਨੇ ਹਾਂ ਦਾ ਨਾਰਾ ਮਾਰਿਆ ਕਿ ਨਹੀਂ ਮਾਰਿਆ ਗਾ। ਉਸੀ ਸਿੱਖ ਤਬ ਇਮ ਕਹੀ ਇੱਕ ਮਲੇਰੀ ਪਠਾਨ ਕਹਾ ਹੈ। ਉਸੇ ਸਿੱਖ ਨੇ ਕਹਿਣਾ ਕੀਤਾ ਮਹਾਰਾਜ ਸ਼ੇਰ ਮੁਹੰਮਦ ਨਾਮ ਦਾ ਜਿਹੜਾ ਮਲੇਰ ਕਲੋਟਲੇ ਦਾ ਪਠਾਨ ਹੈ ਇਹਨੇ ਹਾਂ ਦਾ ਨਾਰਾ ਮਾਰਿਆ, ਇਹਨੇ ਵਜੀਦ ਖਾਨ ਨੂੰ ਕਹਿਣਾ ਕੀਤਾ ਕਿ ਤੁਸੀਂ ਚੰਗਾ ਨਹੀਂ ਕਰ ਰਹੇ, ਤੁਸੀਂ ਪਾਸ ਮਾਰ ਰਹੇ ਹੋ। ਚੌਪਈ ਤੋ ਸਤਿਗੁਰ ਸ੍ਰੀ ਮੁਖੋਂ ਫਰਮਾਇਓ। ਸਤਿਗੁਰੂ ਜੀ ਨੇ ਆਪਣੇ ਪਵਿੱਤਰ ਮੁਖ ਤੋਂ ਫਰਮਾਉਣਾ ਕੀਤਾ ਹੈ, ਆਪਣੀ ਜੜ ਗਇਓ ਵੋ ਲਾਇਓ। ਔਰ ਮਹਾਰਾਜ ਨੇ ਕਹਿਣਾ ਕੀਤਾ ਉਹਨੇ ਆਪਣੀ ਜੜ ਰੱਖ ਲਈ ਹੈ। ਸਤਿਗੁਰੂ ਜੀ ਨੇ ਆਖਿਆ ਇਹ ਤੁਰਕਾਂ ਦੀ ਜਿਹੜੀ ਜੜ ਹੈ ਪੱਟੀ ਗਈ। ਮਹਾਰਾਜ ਜਦੋਂ ਬਚਨ ਕਰ ਰਹੇ ਸਨ ਹੌਲੀ ਹੌਲੀ ਕਾਹੀ ਦੇ ਬੂਟੇ ਵਿੱਚ ਤੀਰ ਮਾਰ ਰਹੇ ਸਨ, ਮਹਾਰਾਜ ਨੇ ਜਦੋਂ ਕਾਹੀ ਦਾ ਬੂਟਾ ਪੱਕਤਾ ਆ ਕਹਿੰਦੇ ਆ ਜਿਹੜੀ ਹੁਣ ਤੁਰਕਾਂ ਦੀ ਜੜ ਹੈ ਇਹ ਪੱਟੀ ਗਈ ਹੈ। ਤਾਂ ਮਹਾਰਾਜ ਕਹਿੰਦੇ ਹਨ ਦੱਸੋ ਤੁਰਕਾਂ ਦਾ ਥਾਣਾ ਕੋਈ ਉਹਨਾਂ ਦਾ ਜਿਹੜਾ ਰਾਜਪਟਨ ਰਹਿ ਗਿਆ ਹੋਵੇ ਅੱਜ ਦੱਸੋ ਕੋਈ। ਜਦੋਂ ਮਹਾਰਾਜ ਨੇ ਜਦੋਂ ਬਚਨ ਕਰਤਾ ਕਿ ਤੁਰਕਾਂ ਦੀ ਜਿਹੜੀ ਜੜ ਪੱਟੀ ਗਈ ਹੈ ਵੇਖ ਲਓ ਅੱਜ ਉਹ ਤੁਰਕਾਂ ਦਾ ਕੋਈ ਹੈ, ਔਰੰਗਜ਼ੇਬ ਦਾ ਕੋਈ ਅੰਸ਼ ਅੰਤ ਹੈ, ਔਰ ਜਿਹੜਾ ਮਲੇਰਕੋਟਲਾ ਹੈ ਅੱਜ ਵੀ ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਵਾਸ ਰਿਹਾ। ਘੱਲੂਘਾਰੇ ਵੀ ਹੋਏ ਹਨ, ਉਦੋਂ ਵੀ ਜਿਹੜਾ ਮਲੇਰਕੋਟਲੇ 'ਤੇ ਕਿਸੇ ਪ੍ਰਕਾਰ ਦਾ ਕੋਈ ਹਮਲਾ ਨਹੀਂ ਹੋਇਆ, ਬਾਬੇ ਬੰਦੇ ਬਹਾਦਰ ਵੇਲੇ ਨਹੀਂ ਹਮਲਾ ਕੀਤਾ ਗਿਆ, ਜਾਂ ਅੰਗਰੇਜ਼ ਚੜ੍ਹ ਕੇ ਆਏ ਹਨ ਉਦੋਂ ਵੀ ਕੋਈ ਨਹੀਂ ਹਮਲਾ ਹੋਇਆ। ਜਦੋਂ 47 ਦਾ ਜਿਹੜਾ ਕਾਂਡ ਹੋਇਆ, ਭਾਰਤ ਪਾਕਿਸਤਾਨ ਦੀ ਵੰਡ ਹੋਈ, ਮੁਸਲਮਾਨ ਔਰ ਸਿੰਘਾਂ ਨੇ ਇੱਕ ਦੂਜੇ 'ਤੇ ਅਸ਼ਤਰ ਸ਼ਸਤਰ ਚਲਾਉਣੇ ਕੀਤੇ, ਤਾਂ ਉਧਰੋਂ ਇੱਧਰੋਂ ਆਪਣੇ ਸਿੱਖ ਗਏ ਇਹਨਾਂ ਨੂੰ ਵੜਦੇ, ਉਧਰੋਂ ਸਿੱਖਾਂ ਨੂੰ ਵੜਦੇ ਆਉਂਦੇ ਪਏ। ਜਦੋਂ ਮਲੇਰਕੋਟਲੇ ਆਏ ਨਾ ਉਹ ਸਾਰੇ ਸ਼ਾਂਤ ਹੋ ਗਏ, ਔਰ ਉਹਨਾਂ ਵਿੱਚ ਕਿਸੇ ਪ੍ਰਕਾਰ ਦੀ ਕੋਈ ਵੈਰ ਕੋਈ ਚੀਖ ਰਾਈ ਰਿਖਾ ਨਹੀਂ ਰਹੀ, ਔਰ ਚੁੱਪ ਕਰਕੇ ਸ਼ਾਂਤ ਹੋ ਕੇ ਵਾਪਸ ਨੂੰ ਮੁੜ ਗਏ। ਤਾਂ ਜਾਣੀ ਕਿ ਮਹਾਰਾਜ ਦਾ ਜਿਹੜਾ ਵਚਨ ਹੈ ਉਹ ਅਟਲ ਹੈ ਕਿ ਜਿਹੜਾ ਮਲੇਰਕੋਟਲਾ ਇਹ ਵਸਦਾ ਰਹੇਗਾ, ਔਰ ਉਹਨਾਂ ਦੀ ਜਿਹੜੀ ਅੰਸ਼ ਅੰਸ਼ ਹੈ ਉਹ ਵਸ ਰਹੀ ਹੈ। ਕੌਣ ਕਰਨੀ ਸਿਰ ਔਰ ਨ ਪਈ, ਔਰ ਉਹਨਾਂ ਦੀ ਕੀਤੀ ਹੋਰਨਾਂ ਦੇ ਸਿਰ ਪਈ ਹੈ, ਵਾਹਿਗੁਰੂ ਕੀ ਉਨ ਰੱਖ ਗਈ। ਔਰ ਉਹਨਾਂ ਸਤਿਗੁਰਾਂ ਦਾ ਬਚਨ ਰੱਖਿਆ, ਸਤਿਗੁਰਾਂ ਨੇ ਕਿਹਾ ਆਪਣੀ ਜੜ ਰੱਖ ਲਈ ਹੈ, ਔਰ ਦੂਸਰਿਆਂ ਦੇ ਭਾਣਾ ਜਿਹੜਾ ਵਰਤ ਗਿਆ ਹੈ ਇਹ ਜਿਹੜੇ ਤੁਰਕ ਹਨ ਉਹਨਾਂ ਦੀ ਜਿਹੜੀ ਜੜ ਹੈ ਉਹ ਪਟੀਜ ਗਈ ਹੈ। ਔਰ ਰਾਏ ਇਕੱਲੇ ਨੇ ਵੀ ਕਹਿਣਾ ਕੀਤਾ ਮਹਾਰਾਜ ਤੁਰਕਾਂ ਦੇ ਵਿੱਚ ਤਾਂ ਮੈਂ ਵੀ ਆਉਣਾ ਹਾਂ, ਤਾਂ ਮੇਰੀ ਵੀ ਜੜ ਪੱਟੇ ਗਈ, ਮੈਨੂੰ ਤਾਂ ਬਖਸ਼ਣਾ ਕਰੋ ਮਹਾਰਾਜ, ਮੈਂ ਆਪ ਜੀ ਦਾ ਸਿੱਖ ਹਾਂ।
ਤਾਂ ਮਹਾਰਾਜ ਨੇ ਉਹਨੂੰ ਕਿਰਪਾਨ ਦਿੱਤੀ, ਆਪਣੇ ਦਾਤਰੇ ਦੀ ਕਿਰਪਾਨ ਦਿੱਤੀ। ਕਹਿੰਦੇ ਇਹ ਕਿਰਪਾਨ ਦੀ ਜਿੰਨਾ ਚਿਕਰ ਤੁਸੀਂ ਪੂਜਾ ਕਰਦੇ ਰਹੋਗੇ, ਮਨੌਤ ਕਰਦੇ ਰਹੋਗੇ, ਉਹਨਾਂ ਚਿਕਰ ਜਿਹੜੀ ਤੁਹਾਡੀ ਅੰਸ਼ ਬੰਸ ਹੈ ਵੱਧਦੀ ਫੁੱਲਦੀ ਰਹੇਗੀ। ਔਰ ਕਹਿੰਦੇ ਜਿੱਦਣ ਤੁਸੀਂ ਇਹ ਕਿਰਪਾਨ ਦਾ ਨਿਰਾਦਰ ਕਰੋਗੇ, ਉਦਣ ਤੋਂ ਹੀ ਜਿਹੜੀ ਤੁਹਾਡੀ ਫੁੱਲ ਹੈ ਉਹਦਾ ਵੀ ਨਸ਼ਟ ਹੋਣ ਲੱਗ ਜਾਏਗੀ। ਤਾਂ ਇਸੇ ਤਰ੍ਹਾਂ ਹੀ ਹੋਇਆ, ਜਿੰਨੇ ਚਿਕਰ ਉਹਨਾਂ ਦੀ ਪੀੜ੍ਹੀ ਦਰ ਪੀੜ੍ਹੀ ਔਰ ਜਿਹੜੀ ਕਿਰਪਾਨ ਦੀ ਮਹਾਰਾਜ ਦੇ ਸ਼ੰਕਰ ਦੀ ਸੇਵਾ ਹੁੰਦੀ ਰਹੀ, ਉਹਦੀ ਪੂਜਾ ਹੁੰਦੀ ਰਹੀ, ਤਾਂ ਉਹਨੇ ਚਿਕਰ ਉਹਨਾਂ ਦੀ ਜਿਹੜੀ ਫੁੱਲ ਹੈ ਅੰਸ਼ ਬੰਸ਼ ਵੱਧਦੀ ਰਹੀ। ਫਿਰ ਸਮਾਂ ਪਾ ਕੇ ਉਹਦੇ ਗਾਂ ਉਹਦਾ ਜੋ ਅੰਸ਼ ਵੰਸ਼ ਆਇਆ, ਤਾਂ ਤੁਰਕਾਂ ਨੇ ਕਹਿਣਾ ਕੀਤਾ ਕਿ ਤੂੰ ਹੀ ਆ ਕਿਉਂ ਲੋਹੇ ਦੇ ਇੱਕ ਟੁਕੜੇ ਦੀ ਕਿਰਪਾਨ ਦੀ ਸੇਵਾ ਕਰ ਰਹੇ ਹੋ, ਇਹਨੇ ਕੀ ਦੇ ਦੇਣਾ, ਇਹ ਤਾਂ ਯੋਧਿਆਂ ਦੇ ਹੱਥਾਂ ਦੇ ਵਿੱਚ ਹੀ ਫਬਦੀਆਂ ਹਨ, ਇਹਨਾਂ ਦਾ ਸ਼ਿਕਾਰ ਖੇਡੀ ਜਾਂਦੇ ਹਨ ਜਾਂ ਜੰਗ ਲੜੇ ਜਾਂਦੇ ਹਨ, ਇਹਨਾਂ ਦੀ ਪੂਜਾ ਕਰਨ ਦਾ ਕੋਈ ਫਾਇਦਾ ਨਹੀਂ। ਤਾਂ ਉਹਦੇ ਵੰਸ਼ ਨੇ ਕੀ ਕੀਤਾ ਕਿ ਉਹ ਸ਼ਿਕਾਰ ਚੜ੍ਹ ਗਿਆ ਮਹਾਰਾਜ ਦੀ ਕਿਰਪਾਨ ਲੈ ਕੇ, ਔਰ ਜਦੋਂ ਸ਼ਿਕਾਰ ਖੇਡਣ ਲੱਗਿਆ ਉਹ ਕਿਰਪਾਨ ਦੇ ਨਾਲ ਆਪ ਹੀ ਸ਼ਿਕਾਰ ਹੋ ਗਿਆ। ਇੱਕੋ ਇੱਕ ਹੈ ਸੀ ਉਹਦੀ ਕਿਰਪਾਨ ਖੁੱਭ ਗਈ ਪਰ ਉਹ ਮਰ ਗਿਆ। ਇਸ ਤਰ੍ਹਾਂ ਤੁਰਕਾਂ ਨੇ ਉਹਦਾ ਰਾਜ ਵੀ ਖੋਹ ਲਿਆ ਔਰ ਜੋ ਉਹਦੀ ਸੈਨਾ ਸੁਨਾ ਸੀ ਸਭ ਖੋਜ ਖੋਹ ਲਿਆ, ਅਤੇ ਉਹਨਾਂ ਦੀ ਜਿਹੜੀ ਅੰਸ਼ ਸੀ ਉਹ ਰੁਕ ਗਈ। ਸਿਆਲ ਪਾਤਸ਼ਾਹੀ ਦਸਵੇਂ ਅੱਗੇ ਮਹਾਰਾਜ ਦਾ ਜਿਹੜਾ ਰਾਗ ਹੈ ਇਹ ਭਾਈ ਸਾਹਿਬ ਜੀ ਨੇ ਅੰਕਿਤ ਕਰਨਾ ਕੀਤਾ ਹੈ, ਜੋ ਮਾਛੀਵਾੜੇ ਦੇ ਆ ਕੇ ਮਹਾਰਾਜ ਨੇ ਉਚਾਰਨ ਕੀਤਾ ਸੀ ਜਦੋਂ ਮਹਾਰਾਜ ਜੰਗਲ ਦੇ ਵਿੱਚ ਟਿੰਡ ਦਾ ਸਰਾਣਾ ਲਾ ਕੇ ਬਰਾਜੇ। ਤਾਂ ਉੱਥੇ ਮਹਾਰਾਜ ਨੇ ਇਹ ਜਿਹੜਾ ਖਿਆਲ ਹੈ ਛੰਦ ਜੋ ਬੰਦਿਸ਼ ਹੈ ਦਸ਼ਮੇਸ਼ ਜੀ ਨੇ ਗਾਉਣ ਦੇ ਪਹਿਲੂ ਜੋ ਬੜੀ ਰਸਦਾਇਕ ਹੈ ਜਿਹੜੀ ਰਸ ਦੇਣ ਵਾਲਾ ਇਹ ਖਿਆਲ ਛੰਦ ਹੈ, ਮਹਾਰਾਜ ਜੀ ਨੇ ਇਹ ਉਚਾਰਨ ਕੀਤਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਕਹਿੰਦੇ ਮਿੱਤਰ ਪਿਆਰੇ ਉਹ ਵਾਹਿਗੁਰੂ ਉਹ ਪਰਮੇਸ਼ਰ ਨੂੰ ਦਾਸਾਂ ਦੀ ਚੜ੍ਹਦੀ ਕਲਾ ਦਾ ਪ੍ਰੇਮ ਦੀ ਦਸ਼ਾ ਦਾ ਹਾਲ ਕਹਿਣਾ ਹੈ। ਤੁਦ ਬਿਨ ਰੋਗ ਰਜਾਈਆਂ ਦਾ ਓਡਣ, ਨਾਗ ਨਿਵਾਸਾਂ ਦੇ ਰਹਿਣਾ, ਹੇ ਪਰਮੇਸ਼ਰ ਵਾਹਿਗੁਰੂ ਆਪ ਜੀ ਦੀ ਜਾਤ ਤੋਂ ਬਗੈਰ ਮਹਾਰਾਜ ਇਹ ਜਿਹੜੇ ਸੁੰਦਰ ਰਜਾਈਆਂ ਹਨ ਇਹ ਸਰੀਰ ਤੇ ਲੈਣੀਆਂ ਰੋਗ ਹੈ ਜੋ ਠੰਡ ਤੋਂ ਬਚਣ ਲਈ ਲਈਆਂ ਜਾਂਦੀਆਂ, ਪਰ ਮਹਾਰਾਜ ਇਹ ਸੁੰਦਰ ਮਲਮਲਾਂ ਦੀਆਂ ਰਜਾਈਆਂ ਲੈਣੀਆਂ ਜਾਂ ਹੋਰ ਕਿਸੇ ਪ੍ਰਕਾਰ ਦੇ ਚੰਗੇ ਵਸਤਰ ਲੈਣੇ, ਮਹਾਰਾਜ ਕਹਿੰਦੇ ਹਨ ਇਹ ਜਿਹੜੇ ਬਿਸਤਰੇ ਹਨ ਇਹ ਆਪ ਜੀ ਦੇ ਨਾਂ ਤੋਂ ਆਪ ਜੀ ਦੀ ਜਾਤ ਤੋਂ ਬਗੈਰ ਇਹ ਰੋਗ ਹਨ, ਔਰ ਸੁੰਦਰ ਮਹਿਲਾਂ ਦੇ ਵਿੱਚ ਰਹਿਣਾ ਮਹਾਰਾਜ ਇਸ ਪ੍ਰਕਾਰ ਹਨ ਜਿਵੇਂ ਸੱਪਾਂ ਦੀਆਂ ਖੁੱਡਾਂ ਦੇ ਵਿੱਚ ਰਹਿਣਾ ਆਪ ਜੀ ਦੀ ਜਾਤ ਤੋਂ ਬਗੈਰ। ਸੂਰ ਸੁਰਾਹੀ ਖੰਜਰ ਪਿਆਲਾ ਬੇਕ ਸਾਈਆਂ ਦਾ ਸਹਿਣਾ, ਸੂਲ ਭਾਲਾ ਮੇਜਾ ਸੁਰਾਹੀ ਇੱਕ ਪਹਿਲਾਂ ਵਰਤਿਆ ਜਾਂਦਾ ਹੁੰਦਾ ਸੀਗਾ ਮਿੱਟੀ ਦਾ ਇਹ ਬਰਤਨ ਸੀ ਜਿਹਦਾ ਜਿਹੜਾ ਮੂੰਹ ਸੀ ਅੱਗੋਂ ਲੰਮਾ ਜਿਹਾ ਹੁੰਦਾ ਸੀ ਪਤਲਾ ਜਿਹਾ, ਔਰ ਜਿਹੜਾ ਪਿਆਲਾ ਹੈ ਕੌਲਾ ਬਿੰਗ ਇੱਕ ਸ਼ਸਤਰ ਹੁੰਦਾ ਹੈ ਜਿਹੜਾ ਕਿਸਾਨਾਂ ਦੇ ਕੋਲ ਹੁੰਦਾ ਹੈ ਜਿਹਦੇ ਨਾਲ ਉਹ ਜਾਨਵਰ ਨੂੰ ਹਲਾਲ ਕਰਦੇ ਹਨ। ਕਸਾਈ ਜਿਹੜੇ ਜਾਨਵਰਾਂ ਨੂੰ ਕੱਟਣ ਵਾਲੇ ਮਾਸ ਵੱਢ ਕੇ ਵੇਚਣ ਵਾਲੇ ਬੁੱਚੜ ਜਿਹੜੇ ਹੁੰਦੇ ਹਨ, ਮਹਾਰਾਜ ਕਹਿੰਦੇ ਹਨ ਇਸ ਪ੍ਰਕਾਰ ਜੇ ਆਪ ਜੀ ਦੇ ਨਾਮ ਤੋਂ ਬਗੈਰ ਬੇਨਤ ਸਾਂਝਾਂ ਦਾ ਸਹਿਣ ਦੇ ਬਰਾਬਰ ਹੈ ਜਿਵੇਂ ਉਹ ਦੁਸ਼ਟਤਾ ਕਰਦੇ ਹਨ ਜਾਨਵਰ ਦੇ ਨਾਲ, ਇਸ ਪ੍ਰਕਾਰ ਆਪ ਜੀ ਦੇ ਨਾਮ ਤੋਂ ਬਗੈਰ ਇਹ ਸਹਿਣ ਦੇ ਬਰਾਬਰ ਹੈ। ਯਾਰ ਦੇ ਦਾਸਾਂ ਨੂੰ ਸੱਥਰ ਚੰਗਾ ਭੱਠ ਖੇੜਿਆਂ ਦਾ ਰਹਿਣਾ, ਕਹਿੰਦੇ ਮਹਾਰਾਜ ਆਪ ਜੀ ਦੀ ਜਾਤ ਤੋਂ ਬਗੈਰ ਮਹਾਰਾਜ
और जे आप जी का नाम है महाराज, कुंजे भी सोना कंध्या ते भी सोना महाराज चंगा है। और जे तेरी याद है नहीं ता पाथ खेड़ियां दा रहना, पाथ दे विच सड़न दे समान है।